ਕੀ ਨਾਮ ਹੈ ਤੁਹਾਡੇ? ਮੇਰਾ ਨਾਮ ਜੀ ਵਿਨੋਦ ਕੁਮਾਰ ਸ਼ਰਮਾ। ਕਿਹੜੇ ਪਿੰਡ ਦੇ? ਮੇਰਾ ਪਿੰਡ ਹੈ ਜੀ, ਮੈਨੂੰ ਵਿੱਕੀ ਵਿੱਕੀ ਸ਼ਰਮਾ ਵਿੱਕੀ ਕਹਿੰਦੇ ਹੈਗੇ ਆ। ਮੇਰਾ ਪਿੰਡ ਬਿਲਾਸਪੁਰ। ਹੋਸਪਿਟਲ ਦੱਸ ਦਿਓ ਕੀ ਮਾਮਲਾ ਕੀ? ਸਰ ਅੱਜ ਮੈਂ ਸੁਬਹਾ ਉੱਥੇ ਸਾਡੇ ਨਵੀਂ ਪੰਚਾਇਤ ਬਣੀ ਹੈਗੀ ਆ, ਅਤੇ ਮੈਂ ਸਰਦਾਰ ਬੂਟਾ ਸਿੰਘ ਜੀ ਦੀ ਮਦਦ ਕਰ ਰਿਹਾ ਸੀ ਪੰਚਾਇਤ ਆਪਣੇ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ। ਅਤੇ ਮੈਂ ਵੈਸੇ ਵੀ ਆਪਣੀ ਨਿਹਾਲ ਸਿੰਘ ਵਾਲਾ ਭਾਜਪਾ ਦਾ ਜਨਰਲ ਸਕੱਤਰ ਹੈਗਾ ਮੰਡਲ ਨਿਹਾਲ ਸਿੰਘ ਵਾਲਾ ਦਾ, ਤਾਂ ਉਹ ਚੱਕਰ ਦੇ ਵਿੱਚ ਜਿਹੜੇ ਦੂਜੇ ਵਿਰੋਧੀ ਪਾਰਟੀ ਵਾਲੇ ਬੰਦੇ ਸੀਗੇ, ਐਗਰੋ ਸਪੈਸ਼ਲੀ ਜਿਹੜਾ ਉੱਥੇ ਸਾਡੇ ਗੜ੍ਹਾ ਗੁਰਮੀਤ ਸਿੰਘ ਕੀਤਾ, ਤਾਂ ਉਹਦੇ ਬੰਦਿਆਂ ਨੇ ਉੱਥੇ ਮੈਨੂੰ ਅੱਡੇ 'ਤੇ ਘੇਰ ਲਿਆ ਇਕੱਲੇ ਨੂੰ ਦੇਖ ਕੇ। ਘੇਰ ਕੇ ਤਾਂ ਮੈਨੂੰ ਬਹੁਤ ਜ਼ਿਆਦਾ ਮਾਰਿਆ ਕੁੱਟਿਆ। ਮੈਨੂੰ ਹਜੇ ਤੱਕ ਇਹ ਨਹੀਂ ਪਤਾ ਮੇਰੇ ਕਿੱਥੇ ਕਿੱਥੇ ਸੱਟਾਂ ਹੈਗੀਆਂ ਗੀਆਂ, ਮੈਂ ਮਤਲਬ ਕੁਛ ਸਮਝ ਨਹੀਂ ਆ ਰਿਹਾ ਹੈ। ਹਾਂਜੀ, ਕਿੰਨੇ ਜਾਣੇ ਸੀਗੇ? ਅਸੀਂ ਦੋ ਜਣੇ ਤਾਂ ਮੂਹਰੀ ਸੀਗੇ ਜਿਹਨਾਂ ਨੇ ਮੈਨੂੂੰ ਬਾਕੀ ਵਿੱਚ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਕਿੰਨੇ ਜਣੇ ਸੀਗੇ। ਕੀ ਉਹਨਾਂ ਕੋਲ ਕੀ ਮਾਰਿਆ ਕੀ ਉਹਨਾਂ ਤੋਂ? ਉੱਥੇ ਜੋ ਉਹਨਾਂ ਦੇ ਹੱਥ 'ਚ ਆਈ ਗਿਆ ਜੀ, ਕੁਛ ਹਥਿਆਰ ਵੀ ਹੋਣਗੇ ਮੈਨੂੰ ਨਹੀਂ ਪਤਾ ਹੈਗਾ। ਮੈਂ ਕਦੇ ਲੜਾਈ ਝਗੜੇ 'ਚ ਨਹੀਂ ਆਇਆ, ਅੱਜ ਤੱਕ ਜ਼ਿੰਦਗੀ ਦੇ ਵਿੱਚ ਨਹੀਂ ਆਇਆ ਜੀ। ਮੇਨ ਕਾਰਨ ਕੁੱਟਣ ਦਾ ਕੀ ਕਾਰਨ? ਮੈਂ ਜੀ ਬੂਟਾ ਸਿੰਘ ਦੀ ਸਪੋਰਟ ਕੀਤੀ ਸੀ ਇਲੈਕਸ਼ਨਾਂ ਦੇ ਵਿੱਚ। ਉਹ ਐਂ ਕਹਿੰਦੇ ਜੀ ਹੁਣ ਤੂੰ ਬੂਟੇ ਦੀ ਹੈਲਪ ਕਰ, ਤੈਨੂੰ ਅਸੀਂ ਦੱਸਾਂਗੇ। ਸਰ ਉਹ ਮੈਨੂੰ ਨਹੀਂ ਪਤਾ, ਉਹਨੇ ਮੇਰੇ ਨਾਲ ਦੇ ਬੰਦਿਆਂ ਸਭ ਨੇ ਕੀਤਾ ਹੈਗਾ, ਉਹ ਮੈਨੂੰ ਇੱਥੇ ਲਿਆ ਸੱਟਾਂ ਜ਼ਿਆਦਾ ਕਰਕੇ। ਅਤੇ ਹੁਣ ਜੋ ਕਾਰਵਾਈ ਹੋਏਗੀ, ਸਾਰਿਆਂ ਨੂੰ ਬੇਨਤੀ ਹੈ ਵੀ ਇਹ ਗੁੰਡਾ ਅਨਸਰਾਂ ਨੂੰ ਹੱਥ ਪਾਇਆ ਜਾਵੇ, ਇਹੀ ਕਹਿ ਸਕਦੇ ਹਾਂ। ਜਿਹੜੇ ਵੀ ਬੰਦੇ ਉਹ ਗੈਂਗਸਟਰ ਆ, ਮੰਨੇ ਹੋਏ ਗੈਂਗਸਟਰ ਸਾਡੇ ਪਿੰਡਾਂ ਦਾ ਏਰੀਏ ਦੇ, ਉਹ ਜਿਹਨਾਂ ਨੇ ਕੰਮ ਕੀਤਾ ਹੈਗਾ। ਕੀ ਨਾਮ ਕੀ ਉਹਨਾਂ ਦੇ? ਇੱਕ ਤਾਂ ਜੀ ਅਮਨਾ ਸਾਡੇ ਪਿੰਡ ਦਾ, ਅਤੇ ਇੱਕ ਲਾਡੀ ਹੈ, ਉਹਨਾਂ ਦੇ ਪਹਿਲਾਂ ਵੀ ਉਹ ਜਮਾਨਤਾਂ 'ਤੇ ਹੈਗੇ ਆ। ਪਹਿਲਾਂ ਵੀ ਮਾਮਲੇ ਦਰਜ? ਉਹਨਾਂ ਦੇ ਬਹੁਤ ਮਾਮਲੇ ਦਰਜ ਹੈ ਜੀ ਪਹਿਲਾਂ ਹੀ। ਹੁਣ ਮੰਗ ਕੀ ਕਰਦੇ ਆ? ਮੰਗ ਜੀ ਜੋ ਕਾਨੂੰਨੀ ਕਾਰਵਾਈ ਹੈਗੀ ਹੈ, ਠੱਗੀਆਂ ਤਰੀਕੇ ਨਾਲ ਗੁੰਡਾ ਅਨਸਰਾਂ ਨੂੰ ਹੱਥ ਪਾਇਆ ਜਾਵੇ, ਅਤੇ ਜਿਹੜਾ ਮੇਨ ਇਹਨਾਂ ਦਾ ਮੋਢੀ ਹੈਗਾ ਗੁਰਮੀਤ ਸਿੰਘ ਗੀਤਾ, ਉਹਨੂੰ ਗੈਂਗਸਟਰ ਐਕਟ ਦੇ ਵਿੱਚ ਫੜਿਆ ਜਾਵੇ। ਮਾਮਲਾ ਮੇਰਾ ਵਰਕਰ ਸੀ ਜੀ, ਮੇਰੇ ਨਾਲ ਸਰਪੰਚ ਦੀ ਚੋਣ ਦੇ ਵਿੱਚ ਮਦਦ ਕਰੀ ਆ ਬੰਦੇ ਨੇ, ਉਹ ਮੈਨੂੰ ਹੀ ਛੱਡ ਕੇ ਗਿਆ ਸੀ ਘਰੇ ਉਹਦੇ, ਜਦੋਂ ਇਹ ਗਏ ਅੱਡੇ 'ਤੇ ਉਹਨੂੰ ਮੁੰਡਿਆਂ ਨੇ ਕੁੱਟਿਆ ਜੀ। ਇਹਨੂੰ ਪਤਾ ਨਹੀਂ ਕੀ ਗੱਲ ਹੋਈ ਇਹਨਾਂ ਦਾ, ਮੈਨੂੰ ਇੰਨਾ ਪਤਾ ਨਹੀਂ ਵੀ ਕੁੱਟਿਆ ਕਦੋਂ ਉਹਨਾਂ ਨੇ, ਕੁੱਟਿਆ ਵੋਟਾਂ ਦੇ ਇਲੈਕਸ਼ਨ ਦੇ ਚੱਕਰ 'ਚ ਹੀ ਕੁੱਟਿਆ। ਪਰ ਕੌਣ ਸੀ ਬੰਦੇ ਜੀ? ਬੰਦੇ ਦਾ ਹੁਣ ਉਹਨੇ ਦੱਸਿਆ ਜੀ ਤੁਹਾਨੂੰ ਕਿਹਦੇ ਨਾਂ ਲਏ ਉਹਨੇ। ਅਤੇ ਹੁਣ ਮੰਗ ਕੀ ਕਰਦੀ? ਮੰਗ ਅਸੀਂ ਕਰਦੇ ਹਾਂ ਵੀ ਇਹ ਬੰਦੇ ਦਾ ਇਨਸਾਫ ਹੋਣਾ ਚਾਹੀਦਾ। ਇਹ ਜਿਹੜਾ ਉਹਨਾਂ ਵੱਲੋਂ ਦੱਸਿਆ ਗਿਆ ਤੁਹਾਡੀ ਮਦਦ ਕੀਤੀ ਸਤਾਰ ਕੁੱਟਮਾਰ? ਹਾਂਜੀ ਮੇਰੀ ਮਦਦ ਕੀਤੀ ਹੈ ਜੀ, ਪੂਰੀ ਕੀਤੀ ਹੈ ਠੋਕ ਕੇ ਨੇ।